सत श्री अकाल जी, मैं हाँ भारती ते तुसी देख रहे हो बुगल। बॉलीवुड ते फाइनली मूवी बाईजी कुट्टन की रिलीज़ हो चुकी है, जिदा दर्शकों नू बहुत ही लंबे समय तो इंतजार सी। ते बाकी इस मूवी दी जिनी भी स्टार कास्ट आ ओ भी इत्थे पहुँच चुकी है, ते आओ उन्हां नाल गल करदे आ ते देखदे आ उन्हां दा की एक्सपीरियंस सी मूवी नू करदे हुए। ते चलो फिर करदे उन्हां नाल गल्लबात। एक्साइटेड हैं और थोड़ी जी नर्वस भी हैं। तुसी देख के दस्सियो किहो जिही लगी तुहानू फिल्म? ना तुहानू मूवी शूट करते वक्त किवें दा फील होया? तुसी प्रोड्यूसर भी सीगे, है ना, तुसी डेब्यू कीता मूवी विच राइट एज अ प्रोड्यूसर, ते किहड़ियां किहड़ियां तंगियां आईयां सी तुहानू, मतलब एज अ प्रोड्यूसर किहड़ियां किहड़ियां तंगियां दा सामना करना पिया तुहानू? तंगियां तां मैं ऑलरेडी तुहानू किन्नी वार दस चुकी हाँ कि करोना दा टाइम सी, तीन वार शेड्यूल हो गए, फिर होर भी बहुत सारियां परेशानियां, तुसी सोशल मीडिया ते देखिया तुहानू सब पता है। तो मैं हुण ओह तंगियां दी गल नहीं करना चाहती। आज मेरी फिल्म का प्रीमियर है, आज तुसी मैनू देख के दसना किहो जिहा लगा, पर जिन्ने कमेंट्स आ रहे ने, जो रील्स बन रही हैं, जो लोगों का रिस्पोंस है, ओह बहुत वधिया है, जिहड़ा मैनू तसल्ली दिंदा है। जो तुसी सैट ते सी ते नानक सर थोड़े सामने वो कर रहे होंगे, अपना कोई सीन कर रहे होंगे, तो तुसी मतलब उन्होंने एज एज अपना बेटा तुसी उन्होंने ट्रीट करते सी कि एज एन एक्टर करते सी? बेटा तो वो मेरा है ही, वो मैं किदा नकार सकती हूँ कि मैं उन्हें वो नहीं करूँगी, पर मैं नानक दी सब तो वड्डी क्रिटिक है, तो मैं नहीं लगता कि मेरे तो ज़्यादा उन्होंने कोई कि ये ठीक नहीं किया, ये कपड़े तेरे ठीक नहीं लग रहे, ये तू डायलॉग ठीक नहीं बोलिया, या मैं ही है उन्होंने जोड़े सब तो ज़्यादा, जबकि सारे लोग कहते उपासना जी थोड़ा बेटा तो बहुत कमाल है, डरता ही नहीं, इन्ना कॉन्फिडेंस ना काम करता है, पर मैं एज एक्ट्रेस और एज प्रोड्यूसर वो ज़्यादा इदा का बिहेव किया, पर माँ तो जी मैं वोरी हैं और हमेशा रहूँगी। थोनू एज अ प्रोड्यूसर ज़्यादा डर लग रहा मूवी वास्ते या नानक सर वास्ते लग रहा ज़्यादा नर्वस होना वास्ते है? की सीन दोनों वास्ते, एज प्रोड्यूसर मेरी भी डेब्यू फिल्म है, मैं चाहनी है कि ये फिल्म अच्छा काम, मतलब अच्छा लोगों नू पसंद आए, ताकि मैं होर फिल्मा बना सकाँ, मैं चाहनी है मैं पंजाबी लोगों लिए, पंजाबीयत लिए, अपनी माँ बोली लिए कुछ कर सकाँ, पर देखो जी हूँ तो मेरे सारे पैसे इन्वेस्ट हो चुके ने, पर मैं यकीन है कि ये जल्दी मुड़ के वापस आएंगे और मैं बहुत सारिया फिल्मा बनाऊंगी, और मेरे बेटे की भी यही इच्छा है कि वह पंजाबी फिल्मा च काम करे। लास्ट विच ऑडियंस नू की मैसेज देना चाहोगे? मैं यही कहना चाहनी है कि जरूर आना, कल फिल्म रिलीज़ हो रही है और मैं पूरा यकीन है कि तुहानू पसंद आएगी। साडे नाल जुड़ चुके ने बाई जी कुट्टन दे लीड एक्टर, जेडे कि मूवी दे फ्रेशर भी हैगे ने, ते चलो नाल गल करदा नानक सिंह जी दे नाल। ओके, ते सर कहो जी? बहुत वधिया जी। किवें दा फील हो रहा? घबराहट भी है जी, एक्साइटमेंट भी है, आपां प्रीमियर ते आए हुए, कल साडा रिलीज़ है, मैनू बहुत घबराहट हो रही है कि किदा दा रिस्पोंस होगा, पर हुणे तक जिदा दा मैनू ट्रेलर ते सोंग्स ते रिस्पोंस मिलिया, मैनू बहुत वधिया कॉमेंट्स मिले हैं, ते मैं बहुत खुशकिस्मत समझदा कि मैनू समीप कंग वर्गे डायरेक्टर नाल काम करन नू मिलिया फर्स्ट फिल्म च। हाँ जी, तो घबराहट तो एक्साइटमेंट है जी। मूवी नू शूट करते वक्त कहो जो माहौल सी मूवी दे सेट ते? जो आप शूट कर रहे सी एक बहुत ही, क्योंकि जो आप समीप सर की गल करिए, मैं लगता वो बहुत ही कूल काम नेचर के बंदे है, मैं लगता कि जो कम कराते हैं वो हसन खेडन वाला माहौल रखते हैं, जिदा पिकनिक हुंदी है सैट, तो मैं इदा का लगता सी, मेरा फर्स्ट टाइम सेगा, और जिदा कि सब जानते हैं कि मम्मी जी ने प्रोड्यूस की है फिल्म, तो उन्होंने एक जनून एक पैशन हों, जो उन्होंने बच्चा कुछ काम कर रहा हों, तो सब तो व्डे क्रिटिक होंगे सैट से, तो मैं लगता भी है कि मम्मी जी जोड़े है मेरे मूँह से आके मैं कह देंदे कि नानक तू ये गलत कर रहा, तू वो गलत कर रहा, तो मैं पता लगता कि मैं कितने गलत जा रहा, तो मैं उन्होंने इंप्रूव करता सी, फिर मैं समीप सर दिखाता सी, तो समीप सर कहते कि तू वधिया कर रहा, तू जिदा कर रहा मैं उदा ही चाहिए, तू फ्रैशनैस ले आ रहा, तू उदा ही कर, तो मैं बहुत वधिया लगता सी जी। ਤੁਸੀਂ ਮੂਵੀ ਨੂੰ ਸ਼ੂਟ ਕਰਨਾ ਸਟਾਰਟ ਕੀਤਾ ਸੀ, ਉਹ ਨੋ ਕਿ ਉਪਾਸਨਾ ਮੈਮ ਆਲਰੇਡੀ ਇੱਕ ਲੈਵਲ ਦੇ ਐਕਟਰੈਸ ਹੈਗੇ, ਤੇ ਤੁਹਾਡੇ ਉੱਤੇ ਪ੍ਰੈਸ਼ਰ ਸੀਗਾ ਕਿ ਮਤਲਬ ਉਹਨਾਂ ਦੇ ਲੈਵਲ ਤੇ ਕਰਨੀ ਆ, ਜਾਂ ਮਤਲਬ ਐਟਲੀਸਟ ਉੱਥੋਂ ਤੱਕ ਪਹੁੰਚ ਜਾਵਾਂ, ਐਂਡ ਇਤਨਾ ਕੋਈ ਪ੍ਰੈਸ਼ਰ ਹੈਗਾ ਸੀਗਾ ਤੁਹਾਡੇ ਦਿਮਾਗ ਦੇ ਉੱਤੇ? ਪ੍ਰੈਸ਼ਰ ਤਾਂ ਜੀ ਬਹੁਤ ਸੀਗਾ, ਕਿਉਂਕਿ ਜਦੋਂ ਆਪਾਂ ਦੇਖਦੇ ਕੋਈ ਨਿਊ ਕਮਰ ਆਉਂਦਾ ਹੈ ਇੰਡਸਟਰੀ 'ਚ, ਤਾਂ ਉਹਨੂੰ ਸਟਰਗਲ ਕਰਨੀ ਪੈਂਦੀ ਹੈ ਜੀ, ਅਤੇ ਮੇਰੇ ਨਾਲ ਉਹ ਨਹੀਂ ਹੋਇਆ, ਮੈਨੂੰ
दिती हुई है मूवी मैनू एज मम्मी जी ने प्रोड्यूस की है तो मैनू हाथ च मैनू सौंप दी है मूवी तो मैं उधर खुशकिस्मत हाँ पर जो आप स्ट्रगल की गल करते हैं तो मेरी जी स्ट्रगल है वह हूँ शुरू हो गई है क्योंकि जो ऑडियंस ने मैनू देखना उन्होंने देखना कि उपासना सिंह का मुंडा नानक सिंह आ रहा तो उन्होंने मैनू चांस नहीं देना दूजा जो उन्होंने देखना है कि उन्होंने यही देखना कि यह बंदा तो परफॉर्मर होगा यह एक्टर ही होगा जिदा तुम भी अज मूवी देखोगे तुम कहोगे कि यह तो उपासना जी का मुंडा सी इन्हें तो चलना ही सगा इन्हें यह तो वधिया एक्टर होना ही चाहिए सी इदा तो वो मैं बहुत मेहनत भी करनी पई है मैं 13 ईयर्स तो प्रोफेसनल ट्रेनिंग डांस च लिती है 5 ईयर्स तो मैं एक्टिंग के कोर्सिस करता आ रहा जो कि मम्मी जी करे होंगे इन्ने वे एक्ट्रेस तो भी मैं एक्टिंग सीखनी पई है जी उस तो बाद भी मैं टाइगर सर नाल जिमनास्टिक्स करता मैं गिटार भी सीखी हुई है इस करके कि जो ये दिन जो कि कल है 19 अगस्त वो जो आऊगी तो मैं अपना बेस्ट देना है जी सेट ते केहो जा माहौल सी क्योंकि सेट दा दसदा तुहानू साडे नाल अज एक बहुत ही वधिया मेरा दोस्त फ्रांस तो आया होया उन्ने पंजाब च बहुत ही वधिया काम किया होया उहदा नाम हैडलिन है मैं तुहानू उहनां नाल भी मिलाउणा चाहुंदा ये है हैडलिन डिपोंटवेज ये मेरा दोस्त हेलो सर सत श्री अकाल जी सत श्री अकाल कैसे हो बहुत वधिया हाउ यू फीलिंग तू कुछ काम बोले ने हाउ डू यू डू Okay. No, I'm doing great. It's fantastic to be here. I'm so glad, you know, this project is finally released and I really wish the audience to like it. How excited you are. How much fun do you have when you were in shooting and you were doing the shots? How much fun do you have? Oh, you know, it's my first movie. So I had a roller coaster of emotions. I had thrills, I had joy, I had, you know, excitement. And now I feel like a child, you know? I feel like a child because I'm about to make my dream come true, so this is like an amazing deal for me. Why you chose only Punjabi movies? Why not Hollywood movies? Why are you doing work here? You know, it's the ripple effect of life. Life takes you to one place to another. I am also a very great friend with these lovely people and talented people. So yes, from one step to another, we ended up make this collaboration and it turned out to be an amazing project. To see. अज तक बहुत सोहने कॉम्प्लीमेंट सुने होने हैं कि तुम बहुत सोहने हो बहुत वधिया दिखते हो है ना जी अज मैं तुम्हें एक अलग तरीके का कॉम्प्लीमेंट दिखाना है गोरे तो हैड यू गॉट अ कॉम्प्लीमेंट और कसमानू कानिया तेरे दूर पीते मुंह दरलान मैं बहुत शर्मिंदा कि मैं तुहानु गलत बोलिया ओता ननक ने मैनू सिखाया सी मेरे घर वाले मेरे को ऐसे ही बोलते कोई फर्क नहीं है कोई मसला नहीं है ओके एट लास्ट आप ऑडियंस को क्या मैसेज देना चाहते हो देखो जी यही गल है जी अज प्रीमियर है साडा तो मैं लगता कल साडा सब तो वड्डा एग्जाम है जिहड़ा ये दुनिया का फर्स्ट एग्जाम होगा जिद च माँ तो पुत कट्ठे बैठे हुए हैं उन्होंने फर्स्ट एग्जाम है तो तुम जो कल मूवी रिलीज़ होगी तुम सानू मार्क्स दोगे कि तुहानू किद्दा दा परफॉर्मेंस लग्या तो किद्दा दा रिस्पोंस आता तुहाडा थैंक यू जी थैंक यू सो मच कैन आई से वन लास्ट थिंग आई वुड लाइक टू इंट्रोड्यूस माई सेल्फ इन पंजाबी दिल दानी मारा मैं हैडलिन फ्रेंड्स वाला आई एम सेइंग दिस बिकॉज आई रियली लाइक सिडू and I miss him and so that's my way of showing respect to him so hun sad nal jur chuke ne bhai ji kutan di ek lead actress se aao unna nal gal baat karde ha hello ma'am hello sasriyakal sasriyakal kive ho bahut vadhiya bahut excited mera agla question hai isi ki kinne excited ho te set te ki maza kita kive da mahol si ga just thodi ji details das do sanu haan ji kuggi ji jithe hon to excitement to hasse wala mahol to hoga hi sare kyunki comedy movie hai ta bahut hi hasse wala mahol si kuggi ji si upasna ji si assi set te ina dialogues likhde hunde si and comedy scenes likhde hunde si likhde aapa hasde hunde si and rehearse karde vi bahut hi vadhiya mahol rehnda si and sameep sir vi bahut vadhiya director ने उन्होंने काम करके बहुत मज़ा आया इन्ना कंफर्टेबल फील कराया सैट पर कि मज़ा आ गया काम करके एंड देव नाल भी बहुत वधिया एक्सपीरियंस रहा क्योंकि बहुत ही वधिया एक्ट्रेस एक्टर ने हो एंड उपासना मैम ने मैंने बहुत कुछ सिखाया बहुत पॉलिश की मेरी एक्टिंग एंड कुगी सर ने मेरे इन्ने वधिया वधिया डायलॉग्स लिखे बहुत मज़ा आया काम करके है ना एज अ पर्सनल ओपीनियन थोनू सैट पर सब तो ज़्यादा फेवरेट कौन सी थोड़े सैट पर फेवरेट कुगी सर एंड समीप कंग सर के बीच कन्फ्यूज हाँ आई थिंक समीप सर ऑडियंस नूं दसोगे कि अप्रोच किया गया कि ऑडिशन दिता मैं ऑडिशन दिता सी टू बी ऑनेस्ट हाँ जी मैं उपासना मैम नूं मिली कोइंसिडेंटली मैं चंडीगढ़ ही सी उस वक्त एंड मैनूं पता लग्या कि उपासना मैम अपने लिए लीड हीरोइन ढूंढ रहे हैं एंड सो मैं उन्होंने ऑडिशन दिती उन्होंने पसंद लग वधिया लग्या मेरा ऑडिशन एंड मेरी लुक भी रोल के अकॉर्डिंग लगी तो इस तरह मैं कास्ट हुई सी
ਮਤਲਬ ਤੁਸੀਂ ਬਚਪਨ ਤੋਂ ਹੀ ਸੋਚਿਆ ਸੀਗਾ ਕਿ ਮੈਂ ਐਕਟਿੰਗ ਵਿੱਚ ਆਉਣਾ ਹੈ ਅਤੇ ਮੈਂ ਐਕਟਿੰਗ ਹੀ ਕਰਨੀ ਹੈ? ਯੈਸ, ਮੇਰਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਐਕਟਰਸ ਬਣਨਾ ਹੈ। ਮੈਂ ਸ਼ੁਰੂ ਤੋਂ ਹੀ ਨਾ ਮਿਰਰ 'ਚ ਦੇਖ ਦੇਖ ਕੇ ਐਕਟਿੰਗ ਕਰਦੀ ਹੁੰਦੀ ਸੀ ਐਂਡ ਮੇਕਅਪ ਕਰਨ ਦਾ ਬਹੁਤ ਸ਼ੌਕ ਸੀ। ਅੱਜ ਵੀ ਮੇਕਅਪ ਖੁਦ ਹੀ ਕੀਤਾ ਹੈ ਅਤੇ ਮੇਕਅਪ ਕਰਨ ਦਾ ਇਹ ਸਭ ਚੀਜ਼ਾਂ ਵੱਲ ਜ਼ਿਆਦਾ ਅਟਰੈਕਟ ਸੀ ਕਿਉਂਕਿ ਡਾਂਸ 'ਚ ਪਾਰਟੀਸਪੇਟ ਕਰਦੀ ਸੀ, ਭਾਵੇਂ ਸਿੰਗਿੰਗ ਹੋਵੇ, ਐਕਟਿੰਗ ਹੋਵੇ, ਮਾਡਲਿੰਗ ਹੋਵੇ, ਐਕਸਟਰਾ ਕਰੀਕੁਲਰ ਐਕਟੀਵਿਟੀਜ਼ 'ਚ ਸ਼ੁਰੂ ਤੋਂ ਹੀ ਮੈਂ ਪਾਰਟੀਸਪੇਟ ਕੀਤਾ ਹੈ। ਫਿਰ ਪੜ੍ਹਾਈ ਵੱਲ ਥੋੜ੍ਹਾ ਘੱਟ ਧਿਆਨ ਸੀ ਤਾਂ ਕਰਕੇ ਮੈਂ ਸ਼ੁਰੂ ਤੋਂ ਹੀ, ਕਿਉਂਕਿ ਮੇਰੀ ਮੰਮੀ ਦਾ ਵੀ ਡ੍ਰੀਮ ਸੀ ਐਕਟਰਸ ਬਣਨ ਦਾ, ਉਹਨਾਂ ਦਾ ਪੂਰਾ ਨਹੀਂ ਹੋ ਪਾਇਆ ਤਾਂ ਉਹ ਮੇਰਾ ਚਾਹੁੰਦੇ ਸੀ ਕਿ ਮੇਰੀ ਬੇਟੀ ਐਕਟਰਸ ਬਣੇ। ਤਾਂ ਮਤਲਬ ਬਿਨਾਂ ਕੁਛ ਕਰਨਾ, ਡਾਂਸ ਕਰਨਾ, ਐਕਟਿੰਗ ਕਰਨਾ ਹੈ ਨਾ, ਮੋਡਲਿੰਗ ਵਗੈਰਾ ਕਰਨਾ, ਤੋ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਿਤਨਾ ਰੱਖਦੇ ਹੋ? ਐਸ ਆਈ ਕੈਨ ਸੀ ਯੂ ਲੁੱਕ ਸੋ ਗ੍ਰੇਟ, ਯੂ ਲੁੱਕ ਸੋ ਗੋਰਜੀਅਸ, ਤੁਸੀਂ ਆਪਣੇ ਆਪ ਨੂੰ ਕਿਤਨਾ ਮੇਨਟੇਨ ਰੱਖਦੇ ਹੋ ਬੇਸਿਕਲੀ? ਸੱਚੀ ਦੱਸਾਂ, ਮੈਨੂੰ ਲੱਗਦਾ ਮੈਂ ਖਾਂਦੀ ਬਹੁਤ ਹਾਂ, ਮੈਂ ਬਹੁਤ ਹੀ ਫੂਡੀ ਹਾਂ, ਮੈਂ ਝੂਠ ਨਹੀਂ ਬੋਲਾਂਗੀ ਕਿ ਡਾਇਟ ਡੂਇਟ ਕਰਦੀ ਹਾਂ, ਪਰ ਹਾਂ ਇਹ ਚੀਜ਼ ਹੈ ਕਿ ਮੈਂ ਪਰਟੀਕੁਲਰ 6 ਮੀਲਸ ਲੈਂਦੀ ਹਾਂ, ਇੱਕ ਟਾਈਮ ਤੋਂ ਜ਼ਿਆਦਾ ਨਹੀਂ ਖਾਂਦੀ, ਪਾਣੀ ਬਹੁਤ ਜ਼ਿਆਦਾ ਪੀਂਦੀ ਹਾਂ ਐਂਡ, ਪਰ ਵੈਸੇ ਮੈਨੂੰ ਲੱਗਦਾ ਕਿ ਲੰਬੇ ਬੰਦਿਆਂ ਦਾ ਖਾਣਾ ਨਾ ਕਿਤੇ ਕਿਤੇ ਐਡਜਸਟ ਹੋ ਹੀ ਜਾਂਦਾ। ਕਿਤਰਾਂ ਦਾ ਲੱਗਾ ਤੁਹਾਨੂੰ ਸੈੱਟ 'ਤੇ, ਕਿਤਰਾਂ ਦਾ ਫੀਲ ਹੋਇਆ ਅਤੇ ਕੋਈ ਇੱਦਾਂ ਦੀ ਕੋਈ ਬੇਸਿਕਲੀ ਕੋਈ ਪ੍ਰੋਬਲਮ ਆਈ ਜੋ ਤੁਸੀਂ ਸ਼ੂਟ ਕਰ ਰਹੇ ਸੀਗੇ, ਕੋਈ ਇੱਦਾਂ ਦਾ ਕਿ ਮਤਲਬ ਯਾਰ ਆਹ ਸੀਨ ਹੁੰਦਾ ਹੀ ਨਹੀਂ ਪਿਆ ਮੇਰੇ ਕੋਲ, ਐਸਾ ਤਾਂ ਕੁਛ ਹੋਇਆ ਸੀਗਾ, ਕੋਈ ਮੈਮਰੀ ਆਉਂਦੀ ਹੋਈ? ਹਾਂਜੀ ਹਾਂਜੀ ਹਾਂਜੀ, ਇਹੋ ਜਿਹਾ ਹੋਇਆ ਸੀ। ਫਸਟ ਡੇ ਜਿਵੇਂ ਮੈਂ ਦੇਵ ਨਾਲ ਸੀਨ ਕਰਨਾ ਸੀ, ਬਾਕੀ ਨਾਲ ਉਪਾਸਨਾ ਮੈਮ ਨਾਲ ਸੀਨ ਹੋ ਗਿਆ ਸੀ, ਗੁੱਗੀ ਜੀ ਨਾਲ ਸੀਨ ਹੋ ਗਿਆ ਸੀ, ਤਾਂ ਕੁਛ ਨਹੀਂ ਪ੍ਰੋਬਲਮ ਨਹੀਂ ਆਈ ਸੀ। ਦੇਵ ਦੇ ਸਾਹਮਣੇ ਜਾਂਦੇ ਮੈਂ ਆਪਣੀ ਤਰਫ ਤੋਂ ਪੂਰੀ ਤਿਆਰੀ ਕਰਕੇ ਗਈ ਹਾਂ, ਵਧੀਆ ਪਰਫੋਰਮ ਕਰਾਂਗੀ। ਫਿਰ ਜਾਂਦੇ ਹੀ ਪਤਾ ਨਹੀਂ ਡਾਇਲੋਗ ਇਹੋ ਜਿਹਾ ਕਨਫਿਊਜ਼ਿੰਗ ਜਿਹਾ ਸੀ ਨਾ ਮੇਰਾ ਐਂਟਰੀ ਵਾਲਾ ਸੀਨ, ਨਾਮ ਵੀ ਬੜੇ ਕਨਫਿਊਜ਼ਿੰਗ, 3-4 ਨਾਮ, ਅਤੇ ਮੈਂ ਆ ਜਾ ਕੇ ਉਹ ਸੀਨ ਤਾਂ ਹੋ ਹੀ ਨਹੀਂ ਰਿਹਾ ਸੀ, ਤਿੰਨ ਚਾਰ ਘੰਟੇ ਲੱਗ ਗਏ ਫਿਰ ਜਾ ਕੇ ਹੋਇਆ, ਤਾਂ ਪਰ ਉਹਦੇ ਬਾਅਦ ਫਿਰ ਸਭ ਸਹੀ ਹੋ ਗਿਆ ਸੀ। ਦੇਵ ਸਰ ਨਾਲ ਐਕਟਿੰਗ ਕਰਨ ਦਾ, ਉਹਨਾਂ ਨਾਲ ਇੱਕ ਮਤਲਬ ਯੂ ਨੋ ਇੱਕ ਪਲੇਸ ਸ਼ੇਅਰ ਕਰਨ ਦਾ, ਕਿਹੋ ਜਿਹਾ ਐਕਸਪੀਰੀਅੰਸ ਸੀਗਾ ਤੁਹਾਡਾ? ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਉਹਨਾਂ ਨਾਲ ਇੰਨੇ ਵਧੀਆ ਐਕਟਰ ਪੰਜਾਬ ਦੇ ਹੈ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਬਹੁਤ ਹੀ ਵਧੀਆ ਐਕਟਰ ਨੇ ਔਰ ਉਸ ਤੋਂ ਵੀ ਵਧੀਆ ਇਨਸਾਨ ਨੇ, ਬਹੁਤ ਕੰਫਰਟੇਬਲ ਫੀਲ ਕਰਾਇਆ ਉਹਨਾਂ ਨੇ ਸੈੱਟ 'ਤੇ, ਮੈਨੂੰ ਬਹੁਤ ਮੋਟੀਵੇਟ ਵੀ ਕੀਤਾ, ਗਾਈਡ ਫੀਲ ਨਹੀਂ ਕਰਾਇਆ ਕਿ ਮੈਂ ਇੱਕ ਨਈ ਐਕਟਰਸ ਹਾਂ ਐਂਡ ਬਹੁਤ ਮਜ਼ਾ ਆਇਆ, ਇੰਨੀ ਵਧੀਆ ਐਕਟਰ ਨੇ। ਫੈਮਿਲੀ ਕਿਹੋ ਜਿਹਾ ਫੀਲ ਕਰ ਰਹੀ ਹੈ ਕਿ ਬੇਟੀ ਦਾ ਡੈਬਿਊ ਹੋਇਆ, ਅਤੇ ਕਿਹੋ ਜਿਹੀ ਫੀਲਿੰਗ ਹੈ ਉਹਨਾਂ ਵਿੱਚ? ਉਹ ਮੇਰੇ ਤੋਂ ਜ਼ਿਆਦਾ ਐਕਸਾਈਟਿਡ ਨੇ, ਬਿਕੋਜ਼ ਮੈਨੂੰ ਲੱਗਦਾ ਪੇਰੈਂਟਸ ਦਾ ਸਪੋਰਟ ਹੋਣਾ ਬਹੁਤ ਜ਼ਰੂਰੀ ਹੈ ਐਂਡ ਮੇਰੇ ਪੇਰੈਂਟਸ ਨੇ ਥਰੂ ਆਊਟ ਮੈਨੂੰ ਸਪੋਰਟ ਕੀਤਾ। ਜਦ ਮੈਂ 18 ਸਾਲ ਦੀ ਸੀ ਨਾ, ਮੇਰੇ ਪੇਰੈਂਟਸ ਸੀ ਕਿ ਥੀਏਟਰ 'ਚ ਲੈ ਕੇ ਜਾਣਾ, ਥੀਏਟਰ ਐਕਟਿੰਗ ਕਰਨੀ ਆ, ਉਹਨਾਂ ਨੂੰ ਵੀ ਉਨਾ ਹੀ ਕਰੇਜ਼ ਸੀ ਜਿੰਨਾ ਮੈਨੂੰ ਕਰੇਜ਼ ਸੀ ਐਂਡ ਮੇਰੇ ਪੇਰੈਂਟਸ ਬਹੁਤ ਐਕਸਾਈਟਿਡ ਹੈ, ਮਤਲਬ ਇਮੋਸ਼ਨਲ ਵੀ ਹੈਗਾ ਕਿ ਹਮੇਸ਼ਾ ਮੈਨੂੰ ਚਾਹੁੰਦੇ ਸੀ ਕਿ ਪੰਜਾਬ ਇੰਡਸਟਰੀ 'ਚ ਕੰਮ ਕਰਾਂ ਐਂਡ ਐਕਟਰਸ ਬਣਾ, ਉਹਨਾਂ ਦਾ ਸੁਪਨਾ ਸੀ ਐਂਡ ਬਹੁਤ ਖੁਸ਼ ਹੈ ਮੇਰੇ ਲਈ। ਤੁਸੀਂ ਬੇਸਿਕਲੀ ਚੰਡੀਗੜ੍ਹ ਤੋਂ ਜਾਂ ਚੰਡੀਗੜ੍ਹ ਦੇ? ਅਤੇ ਚੰਡੀਗੜ੍ਹ ਤੋਂ ਬਿਲੋਂਗ ਕਰਦੀ ਹਾਂ। ਅਤੇ ਪੰਜਾਬੀ ਆਉਂਦੀ ਸੀਗੀ ਤੁਹਾਨੂੰ ਪਹਿਲਾਂ ਤੋਂ? ਆਉਂਦੀ ਸੀ ਆਉਂਦੀ ਸੀ ਪੰਜਾਬੀ ਤਾਂ, ਮੇਰੇ ਪੇਰੈਂਟਸ ਜਿਹੜੇ ਅੰਮ੍ਰਿਤਸਰ ਤੋਂ ਹੈ, ਮੈਂ ਚੰਡੀਗੜ੍ਹ ਤੋਂ ਹੀ ਬਿਲੋਂਗ ਕਰਦੀ ਹਾਂ। ਹਾਂਜੀ, ਐਟ ਲਾਸਟ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇਹੀ ਕਹਿਣਾ ਚਾਹਾਂਗੀ, 19 ਅਗਸਤ ਨੂੰ ਸਾਡੀ ਮੂਵੀ ਆ ਰਹੀ ਹੈ ਬਾਈ ਜੀ ਕੁੱਟਣਗੇ, ਤੁਸੀਂ ਹਮੇਸ਼ਾ ਨਿਊ ਟੈਲੈਂਟ ਨੂੰ ਬਹੁਤ ਸਪੋਰਟ ਕੀਤਾ, ਸਾਨੂੰ ਵੀ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ, ਸਾਨੂੰ ਸਪੋਰਟ ਕਰੋ, ਸਾਡੀ ਮੂਵੀ ਦੇਖਿਓ ਐਂਡ ਬਾਈ ਜੀ ਕੁੱਟਣਗੇ ਜ਼ਰੂਰ ਦੇਖਿਓ। ਥੈਂਕ ਯੂ ਸੋ ਮਚ। ਥੈਂਕ ਯੂ। ਰਾਈਟ, ਅਤੇ ਬਾਈ ਜੀ ਨੇ ਮੂਵੀ 'ਚ ਕਾਫੀ ਕੁੱਟਿਆ ਹੈ ਲੋਕਾਂ ਨੂੰ, ਅਸਲ ਵਿੱਚ ਵੀ ਬਾਈ ਜੀ ਇੰਨਾ ਕੁੱਟਦੇ ਕਿ ਬਾਈ ਜੀ ਕਾਫੀ ਸ਼ਾਂਤ ਕਿਸਮ ਦੇ ਇਨਸਾਨ ਨੇ? ਨਹੀਂ, ਬਾਈ ਜੀ ਤਾਂ ਉਹਨਾਂ ਨੂੰ ਕੁੱਟਦੇ ਨੇ ਜਿਹੜੇ ਬੁਰੇ ਹੁੰਦੇ ਨੇ ਫਿਲਮ ਦੇ ਵਿੱਚ, ਸੋ ਬਾਈ ਜੀ ਦੇ ਬੜੇ ਸ਼ੇਡਸ ਨੇ ਇਸ ਕਰੈਕਟਰ ਦੇ ਵਿੱਚ, ਕਿਰਦਾਰ ਦੇ ਵਿੱਚ, ਔਰ ਮੈਂ ਸਪੈਸ਼ਲੀ ਘੁੱਗੀ ਭਾਅ ਜੀ ਦਾ ਬਹੁਤ ਪਹਿਲਾਂ ਤੋਂ ਹੀ ਫੈਨ ਸੀ, ਬਟ ਆਹ ਪਰਫੋਰਮੈਂਸ ਦੇਖ ਕੇ ਮੈਂ ਉਹਨਾਂ ਦਾ ਹੋਰ ਜ਼ਿਆਦਾ ਵੱਡਾ ਫੈਨ ਬਣ ਗਿਆ। ਮਤਲਬ ਮੋਸਟਲੀ ਐਕਸ਼ਨ ਮੂਵੀਜ਼ ਕੀਤੀਆਂ ਹੈ, ਰਾਈਟ? ਅਤੇ ਇਸ ਵਿੱਚ ਤੁਸੀਂ ਕੋਮੇਡੀ ਵੀ ਥੋੜ੍ਹੀ ਕੋਮੇਡੀ ਵੀ ਕੀਤੀ ਹੈ, ਤੁਹਾਡੇ ਵਾਸਤੇ ਕਿੰਨਾ ਕੁ ਡਿਫੀਕਲਟ ਸੀ ਜਾਂ ਥੋੜ੍ਹਾ ਚੈਲੇਂਜਿੰਗ ਲੱਗਦਾ ਸੀ ਤੁਹਾਨੂੰ? ਹੈਗਾ ਸੀ, ਮੈਂ ਐਵੇਂ ਕਹਿੰਦਾ ਕਿ ਨਹੀਂ ਸੀਗਾ, ਬਹੁਤ ਚੈਲੇਂਜਿੰਗ ਕਿਰਦਾਰ ਸੀਗਾ ਮੇਰੇ ਲਈ ਇਹ ਕਰਨਾ, ਕਿਉਂਕਿ ਮੈਂ ਬਹੁਤ ਰਫ ਐਂਡ ਟਫ ਕਿਰਦਾਰ ਪਲੇ ਕਰਕੇ ਇਹ ਕਿਰਦਾਰ ਕਰਨ ਆਇਆ ਸੀਗਾ, ਤਾਂ ਮੇਰੇ ਲਈ ਸੱਚੀ ਇਹ ਬਹੁਤ ਰਫ ਐਂਡ ਟਫ ਸੀਗਾ, ਮੇਰੇ ਡਾਇਰੈਕਟਰ ਨੇ ਮੇਰੇ ਤੋਂ ਕੰਮ ਲਿਆ। ਮੂਵੀ ਵਿੱਚ 3 ਫਰੈਸ਼ਰਸ ਹੈ, ਰਾਈਟ? ਨਾਨਕ ਸਰ, ਹਰਨਾਸ ਮੈਮ ਔਰ ਸੈਬੀ ਮੈਮ, ਰਾਈਟ? ਅਤੇ ਥੋੜ੍ਹਾ ਡਿਫੀਕਲਟ ਲੱਗਦਾ ਸੀਗਾ, ਮਤਲਬ 3 ਫਰੈਸ਼ਰ ਸੀਗੇ ਤੁਹਾਡੇ ਨਾਲ? ਨਹੀਂ, ਉਹ ਸਾਰੇ ਬਹੁਤ, ਉਹਨਾਂ ਨੇ ਆਪਣਾ ਪੂਰਾ ਉਹਨਾਂ ਨੇ ਯੋਗਦਾਨ ਦਿੱਤਾ ਹੈ ਔਰ ਪੂਰੇ ਕੌਨਫੀਡੈਂਟ ਹੋ ਕੇ ਉਹਨਾਂ ਨੇ ਕੰਮ ਕੀਤਾ ਹੈ, ਸੋ ਅੱਜ ਦੇ ਜਿਹੜੇ ਨਿਊ ਕਮਰਸ ਨੇ ਉਹਨਾਂ 'ਚ ਬਹੁਤ ਕੌਨਫੀਡੈਂਸ ਹੈਗਾ, ਪਹਿਲਾਂ ਤੋਂ ਹੀ ਤਿਆਰ ਹੋ ਕੇ ਆਉਂਦੇ ਆ, ਸੋ ਮੈਨੂੰ ਵਧੀਆ ਲੱਗਦਾ ਨਵੇਂ ਚਿਹਰਿਆਂ ਨਾਲ, ਕਿਉਂਕਿ ਨਵੇਂ ਚਿਹਰਿਆਂ ਨਾਲ ਨਾ ਫਿਲਮ 'ਚ ਫਰੈਸ਼ਨੈਸ ਆਉਂਦੀ ਹੈ, ਔਰ ਮੇਰੀਆਂ ਫਿਲਮਾਂ ਤੁਸੀਂ ਆਲਵੇਜ਼ ਦੇਖਿਓ, ਨਵੇਂ ਚਿਹਰਿਆਂ ਨੂੰ ਅਸੀਂ ਬਹੁਤ ਤਰਜੀਹ ਦਿੰਦੇ ਹਾਂ ਜਿਹੜੇ ਟੈਲੈਂਟਡ ਲੋਕ ਨੇ, ਸੋ ਵਧੀਆ ਗੱਲ ਹੈ, ਸਿਨੇਮੇ ਦੇ ਵਿੱਚ ਕਲਾਕਾਰ ਨਵੇਂ ਆਉਣੇ ਚਾਹੀਦੇ ਆ। ਲਾਸਟ ਵਿੱਚ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਆ ਜਾਓ ਜੀ, ਕੱਲ੍ਹ ਨੂੰ ਇੰਟਰਟੇਨਿੰਗ ਫਿਲਮ ਹੈ, ਤੁਹਾਡਾ ਪੂਰਾ ਮਨੋਰੰਜਨ ਹੋਣਾ। ਥੈਂਕ ਯੂ। ਅਤੇ ਹੁਣ ਸਾਡੇ ਨਾਲ ਜੁੜ ਚੁੱਕੇ ਨੇ ਬਾਈ ਜੀ ਕੁੱਟਣ ਮੂਵੀ ਦੇ ਡਾਇਰੈਕਟਰ, ਅਤੇ ਉਹਨਾਂ ਨਾਲ ਗੱਲ ਕਰਦੇ ਹਾਂ। ਹੈਲੋ ਸਰ।
ਜਿਵੇਂ ਮੂਵੀ ਵਿੱਚ ਤਿੰਨ ਤਿੰਨ ਡੈਬਿਊ ਹੋ ਰਹੇ ਸੀਗੇ ਨਾ, ਹਰਨਾਸ ਕੌਰ ਸੰਧੂ ਦਾ, ਨਾਨਕ ਸਰ ਦਾ, ਔਲਸੋ ਪਾਸਨਾ ਮੈਮ ਵਾਜ਼ ਔਲਸੋ ਯੂ ਨੋ ਡੈਬਿਊ ਕਰ ਰਹੇ ਸੀ ਐਜ਼ ਅ ਪ੍ਰੋਡਿਊਸਰ, ਅਤੇ ਜਿਸ ਤਰ੍ਹਾਂ ਹੁਣ ਤੁਸੀਂ ਤਿੰਨ ਤਿੰਨ ਫਰੈਸ਼ਰਸ ਨੂੰ ਇਸ ਤਰ੍ਹਾਂ ਕਰਵਾ ਰਹੇ ਸੀਗੇ ਹੈ ਨਾ, ਅਤੇ ਕੋਈ ਪ੍ਰੋਬਲਮ ਆਈ ਸੀਗੀ ਐਜ਼ ਅ ਡਾਇਰੈਕਟਰ ਉਹਨਾਂ ਨੂੰ ਸੀਨ ਵਗੈਰਾ? ਬਿਲਕੁਲ ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਆਈ, ਕਿਉਂ ਕਰਕੇ ਅੱਜ ਦੇ ਨਿਊਕਮਰਸ ਉਹ ਪੁਰਾਣੇ ਨਿਊਕਮਰਸ ਨਹੀਂ ਰਹਿ ਗਏ ਕਿ ਆਪਣੀ ਪਹਿਲੀ ਸ਼ਾਰਟ ਕਮਿੰਗਸ ਪਹਿਲੀ ਫਿਲਮ 'ਚ ਦੇਖਦੇ ਅਗਲੀ 'ਚ ਇੰਪਰੂਵ ਕਰ ਲੈਂਦੇ ਆ। ਅੱਜ ਕੱਲ੍ਹ ਦੇ ਨਿਊਕਮਰਸ ਪੂਰੀ ਟ੍ਰੇਨਿੰਗ ਲੈ ਕੇ ਆਉਂਦੇ ਆ, ਉਹਨਾਂ ਦਾ ਪਹਿਲਾ ਦਿਨ ਸ਼ੂਟਿੰਗ ਦਾ ਐਂ ਲੱਗਦਾ ਕਿ ਪਤਾ ਨਹੀਂ 20 ਫਿਲਮਾਂ ਕਰ ਚੁੱਕੇ ਨੇ। ਸੋ ਇਹੀ ਨਾਨਕ ਸਿੰਘ ਔਰ ਉਹਦੇ ਨਾਲ ਜਿਹੜੇ ਨਿਊਕਮਰਸ ਨੇ ਉਹਨਾਂ ਨੇ ਕਦੇ ਪਤਾ ਨਹੀਂ ਲੱਗਣ ਦਿੱਤਾ ਕਿ ਉਹ ਨਿਊਕਮਰਸ ਨੇ, ਇੰਨੇ ਟ੍ਰੇਨਡ ਐਕਟਰਸ ਨੇ ਉਹ। ਕਿਹੋ ਜਿਹਾ ਮਾਹੌਲ ਹੁੰਦਾ ਸੀਗਾ ਸੈੱਟ 'ਤੇ ਬੇਸਿਕਲੀ ਜਦੋਂ ਸ਼ੂਟਿੰਗ ਕਰਦੇ ਹੁੰਦੇ ਸੀ? ਜ਼ਿਆਦਾ ਬਹੁਤ ਇੰਟੈਂਸ ਹੁੰਦਾ ਸੀਗਾ ਜਾਂ ਮਤਲਬ ਮਜ਼ੇਦਾਰ ਹੁੰਦਾ? ਮੇਰੀਆਂ ਫਿਲਮਾਂ ਦਾ ਮਾਹੌਲ ਤਾਂ ਜੀ ਪਿਕਨਿਕ ਟਾਈਪ ਵਰਗਾ ਹੁੰਦਾ ਜੀ, ਹੱਸਦੇ ਖੇਡਦੇ ਫਿਲਮ ਬਣ ਜਾਂਦੀ ਹੈ। ਕਦੇ ਵੀ ਟੈਨਸ਼ਨ, ਇੱਕ ਦਿਨ ਇੱਕ ਘੰਟਾ, ਮੈਂ ਕਹਿੰਦਾ ਇੱਕ ਮਿੰਟ ਨਹੀਂ ਕਦੇ ਹੋਈ ਅੱਜ ਤੱਕ ਇੰਨੀਆਂ ਫਿਲਮਾਂ ਬਣਾ ਲਈਆਂ, ਹੱਸਦੇ ਹੱਸਦੇ ਬਣਾਉਂਦੇ ਹਾਂ। ਬੇਸਿਕਲੀ ਆਡੀਅੰਸ ਨੂੰ ਇਹਦੇ ਵਿੱਚ ਮੂਵੀ ਵਿੱਚ ਦੇਖਣ ਨੂੰ ਮੈਸੇਜ ਕੀ ਦੇਖਣ ਨੂੰ ਮਿਲੇਗਾ ਇਸ ਮੂਵੀ ਵਿੱਚ? ਮੈਸੇਜ ਇਹ ਕਿ ਝੂਠ ਬੋਲਣਾ ਗਲਤ ਗੱਲ ਆ, ਬਾਕੀ ਕਾਮੇਡੀ ਫਿਲਮਾਂ ਦੇ ਅੰਦਰ ਮੈਸੇਜ ਇਹੀ ਹੁੰਦਾ ਕਿ ਹੱਸੋ, ਆਪਣਾ ਖੂਨ ਵਧਾਓ, ਇਹੀ ਮੈਸੇਜ ਆ। ਦੋ ਸਵਾ ਦੋ ਘੰਟੇ ਇੱਥੇ ਆਓ, ਖੁੱਲ੍ਹ ਕੇ ਹੱਸੋ, ਆਪਣਾ ਇੰਜੋਇਮੈਂਟ ਕਰੋ, ਖੂਨ ਵਧਾਓ। ਐਟ ਲਾਸਟ ਤੁਸੀਂ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਸੇਜ ਇਹ ਦੇਣਾ ਚਾਹੂੰਗਾ ਜੀ, OTT 'ਤੇ ਬੈਠ ਕੇ ਬਹੁਤ ਫਿਲਮਾਂ ਦੇਖ ਲਈਆਂ, OTT 'ਤੇ ਕਾਮੇਡੀ ਫਿਲਮਾਂ 4-5 ਜਾਣੇ ਫੈਮਿਲੀ ਮੈਂਬਰ 'ਚ ਬੈਠ ਕੇ ਦੇਖਦੇ ਹੋ, ਸਿਰਫ ਤੁਹਾਡੇ ਮੂੰਹ 'ਤੇ ਸਮਾਈਲ ਆਉਂਦੀ ਆ। ਇਹ ਥੀਏਟਰ 'ਚ ਆ ਕੇ ਫਿਲਮ ਦੇਖੋ, ਬਾਈ ਜੀ ਕੁੱਟਣਗੇ, 500 ਬੰਦਾ ਨਾਲ ਬੈਠਾ ਜਦ ਹੱਸੂਗਾ ਤੁਸੀਂ ਵੀ ਆਟੋਮੈਟਿਕਲੀ ਡਬਲ ਹੱਸੋਗੇ ਅਤੇ ਖੂਨ ਵੀ ਡਬਲ ਹੋ ਜੂਗਾ। ਅਤੇ ਹੁਣ ਸਾਡੇ ਨਾਲ ਜੁੜ ਚੁੱਕੇ ਨੇ ਗੁਰਪ੍ਰੀਤ ਘੁੱਗੀ ਜੀ, ਜਿਹੜੀ ਹਰ ਪੰਜਾਬੀ ਮੂਵੀ ਨੂੰ ਨਾ ਇੱਕ 4 ਚਾਂਦ ਲਾ ਦਿੰਦੇ ਨੇ, ਅਤੇ ਇਹਨਾਂ ਦਾ ਨਾ ਇੱਕ ਲੈਵਲ ਹੈ, ਲਾਈਕ ਜਦੋਂ ਵੀ ਆਉਂਦਾ ਨਾ ਤਾਂ ਮਤਲਬ ਆਡੀਅੰਸ ਨੂੰ ਪਤਾ ਚੱਲ ਜਾਂਦਾ ਕਿ ਹਾਂ ਹੁਣ ਤਾਂ ਕੁਝ ਵੱਖਰਾ ਹੋਊਗਾ, ਅਤੇ ਉਹ ਸਾਡੇ ਨਾਲ ਹੁਣ ਜੁੜ ਚੁੱਕੇ ਨੇ। ਚਲੋ ਕਰਦੇ ਉਹਨਾਂ ਨਾਲ ਕੁਝ ਕਨਵਰਸੇਸ਼ਨ। ਹੈਲੋ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਰ? ਬਹੁਤ ਵਧੀਆ, ਬਿਲਕੁਲ ਠੀਕ। ਤੁਸੀਂ ਦੱਸੋ, ਸਭ ਠੀਕ ਹੈ ਜੀ? ਬਹੁਤ ਵਧੀਆ ਸਰ। ਮੂਵੀ ਨੂੰ ਲੈ ਕੇ ਕਿੰਨੇ ਐਕਸਾਈਟਡ ਹੋ ਤੁਸੀਂ? ਤੁਸੀਂ ਦੇਖ ਹੀ ਲਈ ਜੀ ਐਕਸਾਈਟਮੈਂਟ ਸਾਡੀ, ਐਕਸਾਈਟਮੈਂਟ ਮਤਲਬ ਜਦੋਂ ਤੱਕ ਆਡੀਅੰਸ ਤੱਕ ਨਹੀਂ ਚੀਜ਼ ਪਹੁੰਚ ਜਾਂਦੀ ਉਦੋਂ ਤੱਕ ਤਾਂ ਸਾਡੀ ਬਹੁਤ ਜ਼ਿਆਦਾ ਹੁੰਦੀ, ਪਰ ਜਦੋਂ ਆਡੀਅੰਸ ਦਾ ਰਿਸਪੌਂਸ ਦੇਖ ਲੈਂਦੇ ਹਾਂ ਫਿਰ ਸਾਡੀ ਐਕਸਾਈਟਮੈਂਟ ਦਾ ਲੈਵਲ ਵੱਖਰਾ ਹੋ ਜਾਂਦਾ। ਹੁਣ ਐਕਸਾਈਟਮੈਂਟ ਸਿਰਫ ਰਿਲੀਜ਼ ਲਈ ਹੈ, ਸਾਡੀ ਚੀਜ਼ ਦਾ ਲੋਕਾਂ ਨੇ ਅੰਦਰ ਪਾਸ ਕਰਤੀ ਫੁੱਲ ਨੰਬਰਾਂ ਦੇ ਨਾਲ, ਇਸ ਚੀਜ਼ ਦੀ ਸੈਟੀਸਫੈਕਸ਼ਨ ਹੈ। ਹੁਣ ਕੱਲ੍ਹ ਅੱਛੀ ਆਡੀਅੰਸ ਆਵੇ, ਓਪਨਿੰਗ ਵਧੀਆ ਲੱਗੇ, ਬਿਜ਼ਨਸ ਕਰੇ ਫਿਲਮ, ਪ੍ਰੋਡਿਊਸਰ ਦੇ ਪੈਸੇ ਵਾਪਸ ਹੋਣ, ਸਾਡਾ ਕੰਮ ਐਪਰੀਸ਼ੀਏਟ ਹੋਵੇ, ਸਾਡੇ ਲਈ ਇਸ ਤੋਂ ਉੱਪਰ ਕੁਛ ਨਹੀਂ ਹੁੰਦਾ। ਸਰ ਮਤਲਬ ਤੁਸੀਂ ਕੋਈ ਵੀ ਮੂਵੀ ਕਰਦੇ ਹੋ ਹੈ ਨਾ, ਇੱਕ ਮਤਲਬ ਪਤਾ ਲੱਗ ਜਾਂਦਾ ਕਿ ਇੱਕ ਫਨ ਐਲੀਮੈਂਟ ਆ ਗਿਆ ਅਤੇ ਹੁਣ ਮਜ਼ਾ ਆਊਗਾ, ਸਰ ਆ ਗਿਆ ਅਤੇ ਮਤਲਬ ਹੁਣ ਮਜ਼ਾ ਆਊਗਾ, ਠੀਕ ਹੈ? ਅਤੇ ਮਤਲਬ ਤੁਹਾਨੂੰ ਵੇਖ ਕੇ ਨਾ ਪਹਿਲਾਂ ਹੀ ਮਤਲਬ ਲੋਕ ਕਹਿੰਦੇ ਕਿ ਹਾਂ ਸਰ ਆ ਗਿਆ, ਹੁਣ ਕੁਛ ਨਾ ਮਤਲਬ ਕੁਛ ਜੋਕ ਆਏਗਾ, ਹੁਣ ਕੁਛ ਜੋਕ ਆਏਗਾ, ਅਤੇ ਤੁਸੀਂ ਲਾਈਕ ਆਡੀਅੰਸ ਇੰਨਾ ਹਸਾਉਂਦੇ ਹੋ, ਤੁਸੀਂ ਰੀਅਲ ਲਾਈਫ ਵਿੱਚ ਵੀ ਇੰਨੀ ਫਨੀ ਹੋ ਜਾਂ ਸਿਰਫ ਮੂਵੀਜ਼ ਵਿੱਚ ਹੀ ਹੋ? ਦੇਖੀਏ ਜੀ, ਮੇਰਾ ਤਾਂ ਇਹ ਕੰਮ ਹੈ ਲੋਕਾਂ ਨੂੰ ਹਸਾਉਣਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਰੀਅਲ ਲਾਈਫ 'ਚ ਭਾਵੇਂ ਇਹਦੇ ਨਾਲੋਂ 2 ਨੰਬਰ ਘੱਟ ਹੋਣ ਮੇਰੇ ਫਨ ਐਲੀਮੈਂਟ ਦੇ, ਪਰ ਜਦੋਂ ਫਿਲਮ ਹੈ ਲੋਕ ਐਂਟਰਟੇਨਮੈਂਟ ਲਈ ਆਏ ਨੇ, ਪੈਸੇ ਖਰਚ ਕੇ, ਟਿਕਟ ਖਰਚ ਕੇ ਆਏ ਨੇ, ਅਤੇ ਮੈਂ ਆਪਣੇ ਬੈਸਟ ਤੋਂ ਵੀ ਜ਼ਿਆਦਾ ਬੈਸਟ ਉਹਨਾਂ ਨੂੰ ਦਿਆਂ, ਐਂਡ ਆਈ ਆਲਵੇਜ਼ ਟ੍ਰਾਈ ਦਿਸ, ਅਤੇ ਮੇਰਾ ਹਮੇਸ਼ਾ ਹੀ ਮਹਾਰਾਜ ਨੇ ਸਾਥ ਦਿੱਤਾ, ਅੱਜ ਤੱਕ ਤਾਂ ਐਪਰੀਸੀਏਸ਼ਨ ਹੀ ਮਿਲੀ ਹੈ, ਲੋਕਾਂ ਨੇ ਪਿਆਰ ਹੀ ਦਿੱਤਾ ਜੀ। ਮੂਵੀ ਵਿੱਚ ਬਾਈ ਜੀ ਕੁੱਟਣਗੇ, ਇਹਦੇ ਵਿੱਚ ਨਾ ਤੁਹਾਡੇ ਇੱਕ ਅਲੱਗ ਹੀ ਮਤਲਬ ਕਰੈਕਟਰ ਦੇਖਣ ਨੂੰ ਮਿਲਿਆ, ਮਤਲਬ ਤੁਸੀਂ ਇੱਧਰ ਦੀ ਵੀ ਗੱਲ ਕਰ ਰਹੇ ਹੋ, ਤੁਸੀਂ ਉੱਧਰ ਦੀ ਵੀ ਗੱਲ ਕਰ ਰਹੇ ਹੋ, ਦੋਨੇ ਪਾਸਿਆਂ ਦੀ ਗੱਲ ਕਰ ਰਹੇ ਹੋ ਹੈ ਨਾ, ਤਾਂ ਆਪਣੇ ਕਰੈਕਟਰ ਬਾਰੇ ਕੀ ਕਹਿਣਾ ਚਾਹੋਗੇ? ਬੜਾ ਫੁਲਿਸ਼ ਕਰੈਕਟਰ, ਪਰ ਐਟ ਦ ਸੇਮ ਟਾਈਮ ਸਮਾਰਟ ਵੀ ਬਹੁਤ ਹੈ। ਸੋ ਇੱਕ ਫੁਲਿਸ਼ ਬੰਦਾ ਜਦੋਂ ਸਮਾਰਟਨੈਸ ਨਾਲ ਚੱਲਦਾ ਨਾ, ਉਹਦੇ 'ਚੋਂ ਆਟੋਮੈਟਿਕਲੀ ਹਿਊਮਰ ਨਿਕਲਦਾ, ਅਤੇ ਹੈ ਇਹ ਦਿਮਾਗੀ ਵੀ ਹੈ ਬਟ ਸਟੂਪਿਡ ਵੀ ਹੈ ਔਰ ਸਮਾਰਟ ਵੀ ਹੈ। ਸੋ ਇਹ ਚੀਜ਼ਾਂ ਦਾ ਕੰਬੀਨੇਸ਼ਨ ਇਸ ਕਰੈਕਟਰ 'ਚ ਹੈ, ਉਹ ਬਲੈਂਡ ਜਿਹੜਾ ਉਸ ਕਰੈਕਟਰ ਨੂੰ ਬਹੁਤ ਐਨਹਾਂਸ ਕਰ ਰਿਹਾ ਜੀ। ਜਦੋਂ ਅਸੀਂ ਅੰਦਰ ਬੈਠੇ ਸੀਗੇ ਹੈ ਨਾ, ਅਤੇ ਆਡੀਅੰਸ ਕਾਫੀ ਵਧੀਆ ਰਿਸਪੌਂਸ ਕਰ ਰਹੀ ਸੀ, ਹਰ ਪੰਜ ਤੁਹਾਡੇ ਹਰ ਪੰਜ ਤੇ ਸਾਰੇ ਹੱਸਦੇ ਪਏ ਸੀ, ਰਾਈਟ? ਅਤੇ ਮਤਲਬ ਉਹਦੇ ਬਾਰੇ ਕਿਸ ਤਰ੍ਹਾਂ ਦਾ ਫੀਲ ਹੋਇਆ ਲੋਕਾਂ ਦਾ, ਆਡੀਅੰਸ ਦਾ? ਇਸ ਤਰ੍ਹਾਂ ਹਰ ਇੱਕ ਤੁਹਾਡੀ ਜੇਬ 'ਚ ਇੱਕ ਰੁਪਈਆ ਹੋਵੇ ਹੈ ਨਾ, ਹਰ ਪੈਸੇ ਦੀ ਜਦੋਂ ਕੀਮਤ ਮਿਲਦੀ ਹੈ, ਮੁੱਲ ਮੁੜਦਾ, ਤੁਸੀਂ ਉਹਦਾ ਕੁਝ ਖਰੀਦਦੇ ਹੋ, ਤੁਹਾਨੂੰ ਸੈਟੀਸਫੈਕਸ਼ਨ ਮਿਲਦੀ ਹੈ। ਸਾਡੀ ਹਰ ਇੱਕ ਲਾਈਨ, ਇੱਕ ਇੱਕ ਡਾਇਲੋਗ ਜਦੋਂ ਲੋਕ ਐਕਸੈਪਟ ਕਰਦੇ ਨੇ ਉਹਨੂੰ, ਉਹ 'ਤੇ ਹੱਸਦੇ ਨੇ, ਉਹਦੀ ਆਪਣਾ ਪ੍ਰਤੀਕਿਰਿਆ ਦਿੰਦੇ ਨੇ ਕਿ ਉਹਨਾਂ ਨੂੰ ਕਿਵੇਂ ਲੱਗੀ ਇਹ ਗੱਲ, ਅਤੇ ਸਾਨੂੰ ਲੱਗਦਾ ਕਿ ਸਾਡੀ ਕੀਮਤ ਵਸੂਲ ਹੋ ਗਈ ਮਿਹਨਤ ਕਰਨ ਦੀ। ਥੈਂਕ ਯੂ ਸਰ, ਥੈਂਕ ਯੂ ਸੋ ਮੱਚ, ਥੈਂਕ ਯੂ ਸੋ ਮੱਚ। ਸੋ ਸਾਡੇ ਨਾਲ ਜੁੜ ਚੁੱਕੇ ਨੇ ਬਾਈ ਜੀ ਕੁੱਟਣਗੇ ਦੇ ਇੱਕ ਹੋਰ ਕਾਜ ਦੇ ਐਕਟਰ, ਅਤੇ ਚਲੋ ਉਹਨਾਂ ਨਾਲ ਗੱਲ ਕਰਦੇ ਹਾਂ। ਹੈਲੋ ਸਰ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ। ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਹਾਂ, ਬੜਾ ਨਰਵਸ ਹਾਂ, ਅੱਜ ਇੰਟਰਵਲ ਹੋਇਆ ਤਾਂ ਨਰਵਸਨੈਸ ਹੋਰ ਵੱਧ ਰਹੀ ਹੈ। ਦੇਖਦੇ ਹਾਂ ਸੈਕਿੰਡ ਹਾਫ, ਕਿਉਂਕਿ ਮੈਂ ਵੀ ਫੋਰ ਦਾ ਫਸਟ ਟਾਈਮ ਦੇਖ ਰਿਹਾ, ਅਤੇ ਬਹੁਤ ਜ਼ਿਆਦਾ ਐਕਸਾਈਟਡ ਹਾਂ ਅਤੇ ਨਰਵਸ ਵੀ ਐਟ ਦ ਸੇਮ ਟਾਈਮ। ਕਿਹੋ ਜਿਹਾ ਐਕਸਪੀਰੀਅੰਸ ਸੀਗਾ ਸੈੱਟ ਦੇ ਉੱਤੇ ਤੁਹਾਡਾ ਸਾਰਿਆਂ ਨਾਲ ਕੰਮ ਕਰ? ਸੈੱਟ ਦੇ ਉੱਤੇ ਵਾਜ਼ ਆਊਟਸਟੈਂਡਿੰਗ ਐਕਸਪੀਰੀਅੰਸ, ਜਿਵੇਂ ਤੁਸੀਂ ਦੇਖਿਆ ਹੀ ਹੋਣਾ
ਸਟ੍ਰੈਸ ਤਾਂ ਨਹੀਂ ਪੈਂਦਾ ਸੀਗਾ ਦਿਮਾਗ 'ਤੇ ਕੋਈ ਕਿ ਮਤਲਬ ਇੰਨੇ ਵੱਡੇ ਐਕਟਰਸ ਦੇ ਨਾਲ ਕੰਮ ਕਰ ਰਿਹਾ ਹੈਗਾ ਆ ਰਾਈਟ ਤਾਂ ਕੋਈ ਸਟ੍ਰੈਸ ਨਹੀਂ ਫੀਲ ਹੁੰਦਾ ਸੀਗਾ ਤੁਹਾਨੂੰ ਐਬਸੋਲੂਟਲੀ ਮਤਲਬ ਡੇ 1 'ਤੇ ਮੈਂ ਇੰਨਾ ਜ਼ਿਆਦਾ ਸਟ੍ਰੈਸ ਸੀ ਕਿਉਂਕਿ ਮੈਨੂੰ ਜਿਹੜੀ ਲਾਈਨਸ ਮਿਲੀਆਂ ਸੀ ਉਹ ਲਾਈਕ ਯੂ ਨੋ ਠੇਠ ਪੰਜਾਬੀ ਸੀ ਅਤੇ ਮੈਂ ਮਹਾਰਾਸ਼ਟਰਾ ਤੋਂ ਆਉਂਦਾ ਤਾਂ ਮੇਰੀ ਪੰਜਾਬੀ ਠੇਠ ਨਹੀਂ ਹੈਗੀ ਤਾਂ ਇਟ ਟੁੱਕ ਮੀ ਵਾਈਲ ਟੂ ਮੈਮੋਰਾਈਜ਼ ਦੈਮ ਬਟ ਕੁਕੀ ਭਾਜੀ ਦੀ ਜਿਹੜੀ ਲਾਈਨਸ ਸੀ ਹੀ ਵੁੱਡ ਮੈਮੋਰਾਈਜ਼ ਦੈਮ ਲਾਈਕ ਦਿਸ ਤਾਂ ਹੀ ਵੁੱਡ ਬੀ ਲਾਈਕ ਰੈਡੀ ਬ੍ਰਦਰ ਐਂਡ ਆਟ ਬੀ ਲਾਈਕ ਨਹੀਂ ਭਾਜੀ ਮੈਨੂੰ ਤਾਂ ਹੋਰ 10 ਮਿੰਟ ਚਾਹੀਦੇ ਆ ਤਾਂ ਹੀ ਵੁੱਡ ਬੀ ਲਾਈਕ ਨੋ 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 ਰਿਲੈਕਸ ਆਈ ਅੰਡਰਸਟੈਂਡ ਮੈਂ ਤੁਹਾਡੀ ਤਿਆਰੀ ਕਰਵਾ ਦਿੰਦਾ ਸੋ ਹੀ ਵਾਸ ਵੈਰੀ ਵੈਰੀ ਕਾਈਂਡ ਐਂਡ ਹੀ ਵੁੱਡ ਹੈਲਪ ਮੀ ਔਨ ਦ ਸੈਟ ਸੋ ਹੀ ਵਾਸ ਦ ਵਨ ਪਰਸਨ ਹੂ ਸੋਰਟ ਆਫ ਕਾਮਡ ਮਾਈ ਸਟ੍ਰੈਸ ਦੇਰ ਸੈਟ 'ਤੇ ਤੁਸੀਂ ਕੰਮ ਕਰਦੇ ਸੀਗੇ ਰਾਈਟ ਸਾਰਿਆਂ ਨਾਲ ਕੰਮ ਕਰਦੇ ਤੁਹਾਡਾ ਪਰਸਨਲ ਫੇਵਰੇਟ ਐਕਟਰ ਕੌਣ ਸੀਗਾ ਸਾਰਿਆਂ ਵਿੱਚੋਂ ਡੈਫੀਨੇਟਲੀ ਗੁਰਪ੍ਰੀਤ ਘੁੱਗੀ ਜੀ ਹੀ ਇਜ਼ ਅ ਜੈਮ ਐਜ਼ ਅ ਪਰਸਨ ਐਜ਼ ਐਨ ਐਕਟਰ ਸੋ ਆਈ ਐਬਸੋਲੂਟਲੀ ਲਵ ਹਿਮ ਆਡੀਅੰਸ ਨੂੰ ਕਹਿਣਾ ਚਾਹੁੰਦਾ ਕਿ ਇਹ ਫਿਲਮ ਅਸੀਂ ਬਹੁਤ ਮਿਹਨਤ ਨਾਲ ਬਣਾਈ ਹੈ ਹਰ ਫਿਲਮ ਹੀ ਮਿਹਨਤ ਨਾਲ ਬਣਦੀ ਹੈ ਬਟ ਇਹਦੇ ਅੰਦਰ ਬਹੁਤ ਜ਼ਿਆਦਾ ਐਕਸ਼ਨ ਹੈ ਬਹੁਤ ਜ਼ਿਆਦਾ ਡਰਾਮਾ ਹੈ ਤਾਂ ਵਿਖੜਾ ਨਾ ਭੁੱਲਿਓ ਬਾਈ ਜੀ ਕੁੱਟਣਗੇ ਅਤੇ ਹੁਣ ਜੋ ਸਾਡੇ ਨਾਲ ਜੁੜ ਚੁੱਕੇ ਹੈ ਨਾ ਉਹਨਾਂ ਨੂੰ ਨਾ ਕਿਸੇ ਇੰਟਰੋ ਦੇ ਤਰ੍ਹਾਂ ਨਾ ਉਹ ਜ਼ਰੂਰਤ ਨਹੀਂ ਹੈਗੀ ਤੁਸੀਂ ਉਹਨਾਂ ਨੂੰ ਦੇਖ ਕੇ ਪਹਿਚਾਣ ਲਿਆ ਹੋਣਾ ਹੈ ਕਿ ਬੇਸਿਕਲੀ ਹੈ ਕੌਣ ਅਤੇ ਚਲੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਹੈਲੋ ਮੈਮ ਕਿਵੇਂ ਹੋ ਬਹੁਤ ਵਧੀਆ ਤੁਸੀਂ ਦੇਖ ਹੀ ਲਿਆ ਫਿਲਮ ਦਾ ਬਹੁਤ ਇੰਟਰਸਟਿੰਗ ਫਿਲਮ ਹੈ ਬਹੁਤ ਹੀ ਵਧੀਆ ਬਹੁਤ ਅੱਛੀ ਫਿਲਮ ਹੈ ਕਿੰਨੇ ਕਿੰਨਾ ਕਰਕੇ ਆਏ ਹੋ ਤੁਸੀਂ ਬੇਸਿਕਲੀ ਕਿਉਂਕਿ ਉਪਾਸਨਾ ਮੈਮ ਵੀ ਇਹਦੇ ਵਿੱਚ ਯੂ ਨੋ ਉਹ ਕਰ ਰਹੇ ਨਹੀਂ ਵੈਸੇ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀ ਫਿਲਮ ਵਿੱਚ ਤੁਸੀਂ ਹੈ ਨਹੀਂ ਵੀ ਤੁਸੀਂ ਉਸ ਫਿਲਮ 'ਚ ਨਾ ਆਓ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਦੋਂ ਉਪਾਸਨਾ ਦਾ ਖੁਦ ਦਾ ਮੈਨੂੰ ਮੈਸੇਜ ਆਇਆ ਪੰਗੂ ਮੈਮ ਤੁਸੀਂ ਜ਼ਰੂਰ ਆਉਣਾ ਹੈ ਅਤੇ ਮੈਂ ਇੱਕ ਗੱਲ ਦੱਸਣੀ ਚਾਹੁੰਦੀ ਹਾਂ ਕਿ ਇਹਦੇ ਵਿੱਚ ਮੇਰੀ ਵੋਇਸ ਹੈ ਆਵਾਜ਼ ਮੇਰੀ ਹੈ ਅਤੇ ਮੈਨੂੰ ਇਹ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਇਸ ਫਿਲਮ ਦਾ ਹਿੱਸਾ ਅਤੇ ਵੈਸੇ ਕੋਈ ਵੀ ਫਿਲਮ ਹੋਵੇ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਦੇਖੀਏ ਫਿਲਮ ਬਹੁਤ ਅੱਛੀ ਫਿਲਮ ਬਣੀ ਹੈ ਮੈਂ ਮੁਬਾਰਕਬਾਦ ਦਿੰਦੀ ਹਾਂ ਉਪਾਸਨਾ ਜੀ ਨੂੰ ਗੁਰਪ੍ਰੀਤ ਘੁੱਗੀ ਹੈ ਸੂਰੀ ਅਤੇ ਸਾਰਿਆਂ ਨੇ ਅੱਛਾ ਕੰਮ ਕੀਤਾ ਤੁਸੀਂ ਦੇਖ ਹੀ ਲਿਆ ਹਾਫ ਟਾਈਮ ਹਾਂ ਮਤਲਬ ਇੱਕ ਮਿੰਟ ਵੀ ਬੰਦਾ ਇੱਧਰ ਉੱਧਰ ਨਹੀਂ ਹੋ ਰਿਹਾ ਕੋਈ ਚੀਜ਼ ਫਾਲਤੂ ਨਹੀਂ ਅਤੇ ਮੈਂ ਕਮਾਲ ਦਾ ਕੰਮ ਕੀਤਾ ਸਮੀਪ ਜੀ ਨੂੰ ਕਹਿਣ ਦੀ ਲੋੜ ਹੀ ਨਹੀਂ ਉਹ ਸਾਡੀ ਇੰਡਸਟਰੀ ਦਾ ਥੰਮ ਨੇ ਹਾਂ ਸਭ ਤੋਂ ਵਧੀਆ ਜਿੰਨੀ ਵੀ ਤੁਸੀਂ ਫਿਲਹਾਲ ਵਾਸਤੇ ਜਿੰਨੀ ਵੀ ਮੂਵੀ ਦੇਖੀ ਹੈ ਸਭ ਤੋਂ ਵਧੀਆ ਕਰੈਕਟਰ ਕਿੱਦਾਂ ਲੱਗਾ ਤੁਹਾਨੂੰ ਪਰਸਨਲ ਸਭ ਤੋਂ ਵਧੀਆ ਕਿ ਹਰ ਇੱਕ ਬੰਦੇ ਨੇ ਆਪਣਾ ਆਪਣਾ ਕਰੈਕਟਰ ਬਹੁਤ ਸ਼ਾਨਦਾਰ ਨਿਭਾਇਆ ਅਤੇ ਇਹਦਾ ਸਿਹਰਾ ਵੀ ਡਾਇਰੈਕਟਰ ਨੂੰ ਜਾਂਦਾ ਕਿਉਂਕਿ ਜ਼ਰੂਰੀ ਨਹੀਂ ਹਰ ਇੱਕ ਤੋਂ ਕੰਮ ਕਰਾਉਣਾ ਆਰਟਿਸਟ ਤੋਂ ਕੰਮ ਡਾਇਰੈਕਟਰ ਨੇ ਕਰਾਉਣਾ ਹੁੰਦਾ ਕਈ ਵਾਰੀ ਸਾਨੂੰ ਕਰਦੇ ਕਰਦੇ ਨਹੀਂ ਪਤਾ ਹੁੰਦਾ ਅਤੇ ਬਹੁਤ ਅੱਛੀ ਫਿਲਮ ਬਣੀ ਹੈ ਮੈਂ ਮੁਬਾਰਕਬਾਦ ਦਿੰਦੀ ਹਾਂ ਪੂਰੀ ਟੀਮ ਨੂੰ ਅਤੇ ਮੈਂ ਆਡੀਅੰਸ ਨੂੰ ਕਹੂੰਗੀ ਕਿ ਸਾਰੇ ਫਿਲਮ ਦੇਖੋ ਕਿਉਂਕਿ ਅਸੀਂ ਇੰਜੋਏ ਕਰ ਰਹੇ ਹਾਂ ਫਨ ਕਰ ਰਹੇ ਹਾਂ ਹਾਂ ਗੁਰਪ੍ਰੀਤ ਘੁੱਗੀ ਹੈ ਹਮੇਸ਼ਾ ਹੀ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਬਰਦਸਤ ਆਰਟਿਸਟ ਹੈ ਆਡੀਅੰਸ ਨੂੰ ਤੁਸੀਂ ਕਦੋਂ ਦੇਖਣ ਨੂੰ ਮਿਲੋਗੇ ਆਡੀਅੰਸ ਵੇਟ ਕਰ ਰਹੀ ਤੁਸੀਂ ਕਦੋਂ ਕਿਹੜੀ ਮੂਵੀ 'ਚ ਤੁਹਾਡਾ ਕੋਈ ਅਗਲਾ ਪ੍ਰੋਜੈਕਟ ਜਿਹਦੇ ਵਿੱਚ ਤੁਸੀਂ ਆਡੀਅੰਸ ਨੂੰ ਦੇਖਣ ਨੂੰ ਮਿਲੋਗੇ ਕੋਈ ਦੱਸਣਾ ਚਾਹੁੰਦਾ ਆਪਣੇ ਫਿਊਚਰ ਪ੍ਰੋਜੈਕਟਸ ਬਾਰੇ ਨਹੀਂ ਨਹੀਂ ਦੇਖੋ ਕਾਫੀ ਫਿਲਮਾਂ ਬਣ ਚੁੱਕੀਆਂ ਨੇ ਕਈ ਵਾਰੀ ਫਿਲਮਾਂ ਇਕੱਠੀਆਂ ਹੋ ਰਹੀਆਂ ਨੇ ਆ ਰਹੀਆਂ ਨੇ ਅਤੇ ਇਹਦੇ ਵਿੱਚ ਵੀ ਮੇਰੀ ਵੋਇਸ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਲੋਕ ਇਹ ਪਹਿਚਾਣ ਰਹੇ ਨੇ ਅਤੇ ਮੈਨੂੰ ਆ ਕੇ ਮੁਬਾਰਕਬਾਦ ਦੇ ਰਹੇ ਨੇ ਦੂਜੀ ਗੱਲ ਮੇਰੀ ਮੈਂ ਦਿਲਜੀਤ ਨਾਲ ਫਿਲਮ ਕਰਕੇ ਆਈ ਹਾਂ ਅਤੇ ਹੋਪਫੁਲੀ ਉਹ ਜਲਦੀ ਤੁਸੀਂ ਦੇਖੋਗੇ ਥੈਂਕ ਯੂ ਸੋ ਮਚ ਅਤੇ ਲਓ ਜੀ ਹੁਣ ਸਾਡੇ ਨਾਲ ਜੁੜ ਚੁੱਕੇ ਨੇ ਪੰਜਾਬੀ ਇੰਡਸਟਰੀ ਦੇ ਸਭ ਤੋਂ ਵੱਡੇ ਲੈਜੈਂਡ ਆਈ ਵਿਲ ਸੇ ਕਰਮਜੀਤ ਅਨਮੋਲ ਸਰ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਵਧੀਆ ਜੀ ਵਧੀਆ ਸਰ ਤੁਹਾਨੂੰ ਇੱਥੇ ਕੌਣ ਖਿੱਚ ਕੇ ਲਿਆਇਆ ਸਕਰੀਨਿੰਗ 'ਤੇ ਮੈਨੂੰ ਸਮੀਪ ਭਾਜੀ ਉਪਾਸਨਾ ਜੀ ਦੇਵ ਭਾਜੀ ਐਂਡ ਨਾਨਕ ਤੁਹਾਨੂੰ ਲੱਗਾ ਹੋਣਾ ਹੈ ਕਿ ਮੈਨੂੰ ਜਾਣਾ ਚਾਹੀਦਾ ਨਹੀਂ ਤਾਂ ਬਾਈ ਜੀ ਕੁੱਟਣ ਬਿਲਕੁਲ ਜੀ ਨਹੀਂ ਤਾਂ ਬਾਈ ਜੀ ਕੁੱਟਣਗੇ ਅਤੇ ਕਿੰਨੇ ਐਕਸਾਈਟਡ ਹੋ ਮੂਵੀ ਨੂੰ ਲੈ ਕੇ ਬਹੁਤ ਜ਼ਿਆਦਾ ਜੀ ਹਰ ਇੱਕ ਮੂਵੀ ਦੇਖਣ ਲਈ ਐਕਸਾਈਟਮੈਂਟ ਹੁੰਦੀ ਹੈ ਔਰ ਇਸ ਮੂਵੀ ਲਈ ਵੀ ਹੈ ਅਤੇ ਕਿਹਦੇ ਲਈ ਜ਼ਿਆਦਾ ਖੁਸ਼ ਹੋ ਉਪਾਸਨਾ ਮੈਮ ਨੇ ਐਜ਼ ਅ ਪ੍ਰੋਡਿਊਸਰ ਕੰਮ ਮਤਲਬ ਐਜ਼ ਅ ਪ੍ਰੋਡਿਊਸਰ ਉਹਨਾਂ ਨੇ ਡੈਬਿਊ ਕੀਤਾ ਨਾਨਕ ਸਰ ਵਾਸਤੇ ਜ਼ਿਆਦਾ ਐਕਸਾਈਟਡ ਹੋ ਕਿੰਨਾ ਵਾਸਤੇ ਸਾਰਿਆਂ ਲਈ ਕਿਉਂਕਿ ਸਾਰੇ ਮਿੱਤਰ ਨੇ ਜੀ ਸਮੀਪ ਕੰਗ ਜੀ ਉਪਾਸਨਾ ਜੀ ਐਂਡ ਦੇਵ ਕਰਾਉਡ ਸਾਰੇ ਮਿੱਤਰ ਨੇ ਉਹਨਾਂ ਦੇ ਲਈ ਆ ਰਹੇ ਅਤੇ ਲਾਸਟ ਵਿੱਚ ਮੈਸੇਜ ਕੀ ਦੇਣਾ ਚਾਹੋਗੇ ਆਡੀਅੰਸ ਬਸ ਚੰਗੀਆਂ ਫਿਲਮਾਂ ਜ਼ਰੂਰ ਦੇਖਦੇ ਰਹੋ ਠੀਕ ਹੈ ਥੈਂਕ ਯੂ ਸੋ ਮਚ ਥੈਂਕ ਯੂ ਅਤੇ ਇਹ ਸੀਗੀ ਜੀ ਬਾਈ ਜੀ ਕੁੱਟਣਗੇ ਦੀ ਸਾਰੀ ਸਟਾਰ ਕਾਸਟ ਜਿਹਦੇ ਨਾਲ ਗੱਲ ਕਰਕੇ ਸਾਨੂੰ ਬਹੁਤ ਹੀ ਵਧੀਆ ਲੱਗਾ ਹੈ ਉਹਨਾਂ ਨਾਲ ਗੱਲ ਕਰਕੇ ਸਾਨੂੰ ਇਹ ਵੀ ਪਤਾ ਲੱਗਾ ਕਿ ਮੂਵੀ ਨੂੰ ਬਣਾਉਂਦੇ ਹੋਏ ਉਹਨਾਂ ਦੀ ਕਾਫੀ ਜ਼ਿਆਦਾ ਮਿਹਨਤ ਲੱਗੀ ਹੈ ਜਿਹਦੇ ਵਿੱਚ ਸ਼ੂਟ ਕਰਦੇ ਕਰਦੇ ਉਹਨਾਂ ਨੇ ਕਾਫੀ ਜ਼ਿਆਦਾ ਫਨ ਵੀ ਕੀਤਾ ਹੈ ਐਂਡ ਸਾਰੇ ਐਕਟਰਸ ਦੀ ਐਕਟਿੰਗ ਬਹੁਤ ਹੀ ਜ਼ਿਆਦਾ ਵਧੀਆ ਸੀਗੀ ਅਤੇ ਮੂਵੀ ਰਿਲੀਜ਼ ਹੋ ਚੁੱਕੀ ਹੈ ਜੇ ਤੁਸੀਂ ਹਜੇ ਤੱਕ ਆ ਮੂਵੀ ਨਹੀਂ ਦੇਖੀ ਹੈ ਜ਼ਰੂਰ ਆਪਣੇ ਸਿਨੇਮਾ ਘਰਾਂ ਵਿੱਚ ਜਾ ਕੇ ਦੇਖੋ ਬਾਕੀ ਇੱਦਾਂ ਦੀ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ ਬੁਗਲ ਬਾਲੀਵੁੱਡ